ਵੈਲਕਮ ਬੈਕ ਆਰ YouTube ਚੈਨਲ ਇੰਗਲਿਸ਼ ਵਿਦ ਵਨ। ਤੇ ਗਾਇਸ ਅੱਜ ਦੀ ਜੋ ਸਾਡੀ ਵੀਡੀਓ ਹੈ ਉਹ ਰਿਲੇਟਡ ਹੈ ਕਨੈਕਟਰ ਦੇ ਨਾਲ। ਤੇ ਅੱਜ ਮੈਂ ਤੁਹਾਨੂੰ ਕੁਝ ਬੇਸਿਕ ਕਨੈਕਟਰ ਦੇ ਬਾਰੇ ਦੱਸਾਂਗੀ। ਲੈਟਸ ਟੇਕ ਐਨ ਐਗਜ਼ਾਮਪਲ। ਇਫ ਜੇ ਤੁਹਾਨੂੰ ਕੋਈ ਪੁੱਛੇ ਵਾਈ ਡਿਡ ਨੋਟ ਯੂ ਕਮ, ਹਨ ਤੁਸੀਂ ਕਿਉਂ ਨਹੀਂ ਆਏ, ਤੁਸੀਂ ਉਹਦਾ ਜਵਾਬ ਦਿਓਗੇ, ਡਾਇਰੈਕਟਲੀ ਨਹੀਂ ਦੱਸੋਗੇ ਕਿ ਮੈਂ ਨਹੀਂ ਆਇਆ ਤੇ ਇੱਦਾਂ ਨਾਮ ਨਹੀਂ ਲੈ ਸਕਦੇ ਆ। ਉਹਦੇ ਲਈ ਤੁਹਾਨੂੰ ਇੱਕ ਕਨੈਕਟਰ ਯੂਜ਼ ਕਰਨਾ ਪਵੇਗਾ। ਬਿਕੋਜ਼ ਐਜ਼, ਲੈਟਸ ਟੇਕ ਐਨ ਐਗਜ਼ਾਮਪਲ। ਬਿਕੋਜ਼ ਤੇ ਐਜ਼ ਦਾ ਆਪਾਂ ਯੂਜ਼ ਕਿਵੇਂ ਕਰਨਾ ਆ। I did not come because it was raining. As it was raining, I did not come. ਹੁਣ ਇਸ ਸੈਂਟੈਂਸ ਨੂੰ ਮੈਂ ਦੋ ਤਰੀਕਿਆਂ ਨਾਲ ਯੂਜ਼ ਕੀਤਾ। ਆਪਾਂ ਦੋਨੋਂ ਤਰੀਕਿਆਂ ਨਾਲ ਕਰ ਸਕਦੇ ਹਾਂ, ਦੋਨੋਂ ਸਹੀ ਹੈ। ਰੈਦਰ ਦੈਨ ਯੂਸਿੰਗ ਬੇਸਿਕ ਲੈਵਲ ਕਨੈਕਟਰ, ਕੁਝ ਨਿਊ ਕਨੈਕਟਰ ਦਾ ਵੀ ਆਪਾਂ ਯੂਜ਼ ਕਰਨਾ ਸਿੱਖਾਂਗੇ। ਲੈਟਸ ਗੈਟ ਸਟਾਰਟਡ। ਹੁਣ ਇਹਦੇ ਵਿੱਚ ਅਸੀਂ ਦੱਸਾਂਗੇ ਓਇੰਗ ਟੂ, ਡਿਊ ਟੂ, ਔਨ ਅਕਾਊਂਟ ਆਫ ਤੇ ਬਿਕਾਜ਼ ਆਫ ਦਾ ਯੂਸੇਜ। ਇਹ ਚਾਰਾਂ ਦਾ ਯੂਸੇਜ ਹੁੰਦਾ ਆ ਕੋਈ ਰੀਜ਼ਨ ਦੱਸਦਿਆਂ ਹੋਏ ਕਿ ਇਸ ਕਰਕੇ ਆਪਾਂ ਇਹ ਕੰਮ ਨਹੀਂ ਕੀਤਾ। ਲੈਟਸ ਟੇਕ ਅਨਦਰ ਐਗਜ਼ਾਮਪਲ। ਦ ਮੈਚ ਵਾਜ਼ ਕੈਂਸਲਡ ਡਿਊ ਟੂ ਬੈਡ ਵੈਦਰ। ਦ ਮੈਚ ਵਾਜ਼ ਕੈਂਸਲਡ ਓਇੰਗ ਟੂ ਬੈਡ ਵੈਦਰ। ਹੁਣ ਜਿਹੜਾ ਆਪਾਂ ਓਇੰਗ ਟੂ, ਔਨ ਅਕਾਊਂਟ ਆਫ, ਬਿਕਾਜ਼ ਆਫ ਜਾਂ ਡਿਊ ਟੂ ਯੂਜ਼ ਕਰਨਾ, ਉਹਦੇ ਨਾਲ ਇੱਕ ਨਾਊਨ ਲੱਗਣਾ ਹੈ।